ਚੰਡੀਗੜ੍ਹ ਕਾਂਗਰਸ ਦਾ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਹੈ। ਚੰਡੀਗੜ੍ਹ ਕਾਂਗਰਸ ਭਵਨ ਦੇ ਬਾਹਰ ਸੈਕਟਰ 35 ਤੁਸੀਂ ਦੇਖ ਸਕਦੇ ਹੋ, ਕਾਂਗਰਸ ਦੇ ਕਾਰਜਕਰਤਾ ਜਿਹੜੇ ਨੇ ਨੀਟ ਦੇ ਜਿਹੜੇ ਐਗਜ਼ਾਮ ਨੇ ਉਸ ਵਿੱਚ ਧਾਂਦਲੀ ਦਾ ਆਰੋਪ ਲਗਾ ਰਹੇ ਨੇ ਔਰ ਬੈਨਰ ਫੜੇ ਹੋਏ ਨੇ। ਤਾਂ ਇਹ ਧਰਨੇ ਨੂੰ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਪੁਲਿਸ ਵੀ ਕਾਰਜਕਰਤਾ ਲੈ ਜਾ ਰਹੀ ਹੈ, ਉੱਥੇ ਲਗਾਤਾਰ ਨਾਰੇਬਾਜ਼ੀ ਵੀ ਹੋ ਰਹੀ ਹੈ। ਇੱਥੇ ਫੜ ਕੇ ਵੀ ਲਿਜਾਇਆ ਜਾ ਰਿਹਾ ਹੈ, ਫੜ ਕੇ ਵੀ ਲਿਜਾਇਆ ਜਾ ਰਿਹਾ। ਮਨੋਜ ਲੁਬਾਣਾ ਨੇ ਇੱਥੇ ਸਰਕਾਰ ਤਾਨਾਸ਼ਾਹੀ ਤੇ ਉਤਰ ਆਈ ਹੈ ਤੇ ਬੇਸ਼ਰਮੀ ਤੇ ਉਤਰ ਆਈ ਹੈ, ਸਰਕਾਰ ਤੋਂ ਜਵਾਬ ਮੰਗ ਰਹੇ ਹੈ। ਮੁੱਦਾ ਕੀ ਹੈ? ਮੁੱਦਾ ਨੀਟ ਦਾ ਹੀ ਦੇਖੋ, ਜੋ ਇਹਨਾਂ ਨੇ ਕਰਪਸ਼ਨ ਕੀਤੀ ਹੈ, ਜੋ ਇਹਦੇ ਮਿਨਿਸਟਰ ਨੇ ਦਵਿੰਦਰ ਪ੍ਰਧਾਨ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਪੂਰੇ ਦੇਸ਼ ਚ ਇਹਨਾਂ ਦਾ ਅਸਤੀਫਾ ਮੰਗ ਰਹੇ ਹੈ ਤੇ ਸਾਰੀ ਜਗ੍ਹਾ ਅੱਜ ਕਾਂਗਰਸ ਯੂਥ ਕਾਂਗਰਸ ਦਾ ਇਹ ਪ੍ਰੋਟੈਸਟ ਦੇਖ ਸਕਦੇ ਹੋ, ਯੂਥ ਕਾਂਗਰਸ ਦਾ ਪ੍ਰੋਟੈਸਟ ਹੈ। ਜਿਹੜੇ ਨੀਟ ਦਾ ਐਗਜ਼ਾਮ ਹੋਇਆ ਉਸ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਲਗਾਤਾਰ ਨਾਰੇਬਾਜ਼ੀ ਜਾਰੀ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਯੂਥ ਕਾਂਗਰਸ ਚੰਡੀਗੜ੍ਹ ਦਾ ਪ੍ਰਦਰਸ਼ਨ ਹੈ, ਸੈਕਟਰ 35 ਚੰਡੀਗੜ੍ਹ ਕਾਂਗਰਸ ਭਵਨ ਦੇ ਬਾਹਰ ਦੀ ਇਹ ਤਸਵੀਰਾਂ ਨੇ। ਸਿੱਖਿਆ ਮੰਤਰੀ ਅਸਤੀਫਾ ਦਿਓ ਤੇ ਬੈਨਰ ਹੱਥ ਵਿੱਚ ਫੜੇ ਹੋਏ ਨੇ ਇਹਨਾਂ ਨੇ ਤੇ ਲਗਾਤਾਰ ਨਾਰੇਬਾਜ਼ੀ ਤੁਸੀਂ ਦੇਖ ਰਹੇ ਹੋ। ਗੱਲ ਕਰਾਂਗੇ ये प्रदर्शन हमने नीट के छात्रों के साथ जो गलत हुआ, जो धांधली हुई, उसके खिलाफ प्रदर्शन किया है। धर्मेंद्र प्रधान को नैतिकता के आधार पर इस्तीफा देना चाहिए, शिक्षा मंत्री को इस्तीफा देना चाहिए। सरकार विफल है, एनडीए ने पहले आते ही देखिए सबसे पहला काम जो ये हुआ। और ये जो नीट का एग्जाम था, ये बच्चों का चार पांच साल बच्चे तैयारी करते हैं और उनके परिवार इससे जुड़े होते हैं। ये भारत का भविष्य था। अगर भारत के भविष्य के साथ ऐसा खिलवाड़ हो रहा है, 24 लाख स्टूडेंट इससे आहत है, उनके परिवार आहत है, 67 बच्चों। मामला जैसे सुप्रीम कोर्ट में गया तो उस कोर्ट में मामला गया। हम तो नैतिकता के आधार पर इस्तीफा चाहते हैं बीजेपी सरकार का। ये फेलियर है, इतनी बड़ी धांधली अगर ऐसे एग्जाम में हो रही है तो पहले प्ली प्लैंड था। एक वीडियो पहले ही बिहार से सामने आती है जिसमें की साफ एक आदमी क्लेम करता है 1 महीने बाद ये एनडीए के एग्जाम में, नीट के एग्जाम में चोरी होगी, नीट के एग्जाम के पेपर बिकेंगे। कैसे आप एक ही सेंटर के 6-6 झज्जर के साथ साथ 6-6 बच्चे 720 नंबर आ रहे हैं, उनके सारी बिकाऊ है पेपर बिके हुए थे पहले, ये सारा स्कैम था। और ये सरकार कैसे चैलेंज कर रही है कि हम सलाखों के पीछे लोगों को डालेंगे जिन्होंने गलत किया। अभी तक तो कुछ हुआ नहीं, कोई गिरफ्तारियां नहीं हुई, कोई लोग नहीं पकड़े गए। कुछ पेरेंट्स कह रहे हैं कि जिनके बच्चे क्लियर हो चुके हैं वो दोबारा एग्जाम क्यों दें? नहीं, ऐसा कुछ नहीं है। क्यों दोबारा एग्जाम होना चाहिए? जो बच्चे 4-4 साल से तैयारी कर रहे थे वो बच्चे कहाँ जाएंगे? एक एक पेपर पैसों में बिका है, साफ साफ महसूस होता है। कभी तक आज तक हिस्ट्री के अंदर 3 बच्चों से ज्यादा किसी के टॉप एग्जाम नहीं आए, किसी ने टॉप नहीं किया था। पहली बार 67 बच्चों ने 720 में से 720 नंबर दिए। 650-640 पहले आते थे, कभी टॉप किया था, 3 से ऊपर किसी ने टॉप नहीं किया। आज तक के इतिहास में 1 साल में 3 से ऊपर टॉप नहीं किया और एक ही साल में 67 और 6 बच्चों के रोल नंबर भी मैच करते हैं कि आपस में। तो ये साफ धांधली है और नीट का एग्जाम दोबारा होना चाहिए। सरकार को नैतिकता के आधार पर शिक्षा मंत्री को इस्तीफा देना चाहिए और नरेंद्र मोदी को प्रेस कॉन्फ्रेंस करके 30 तारीख को शायद वो मन की बात कर रहे हैं, मन की बात में ये भी बोलना चाहिए कि हमसे गलती हुई है, शिक्षा मंत्री से गलती हुई और हम इस्तीफा लेंगे शिक्षा मंत्री। ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਥੇ ਨਾਰੇਬਾਜ਼ੀ ਜਾਰੀ ਹੈ ਕਿਉਂਕਿ ਨੀਟ ਦੇ ਐਗਜ਼ਾਮ ਨੂੰ ਲੈ ਕੇ ਯੂਥ ਕਾਂਗਰਸ ਚੰਡੀਗੜ੍ਹ, ਜਿਹੜੀ ਯੂਥ ਕਾਂਗਰਸ, ਕਿਉਂਕਿ ਕਾਂਗਰਸ ਦਾ ਦੇਸ਼ ਭਰ ਵਿੱਚ ਅੱਜ ਪ੍ਰਦਰਸ਼ਨ ਹੈ, ਵਿਰੋਧ ਪ੍ਰਦਰਸ਼ਨ ਹੈ, ਨਾਰੇਬਾਜ਼ੀ ਦਾ ਦੌਰ ਲਗਾਤਾਰ ਜਾਰੀ ਹੈ। ਪੁਲਿਸ ਦੀ ਬੱਸਾਂ ਇੱਥੇ ਖੜੀਆਂ ਨੇ ਔਰ ਬੈਨਰ ਜਿਹੜੇ ਹੈ ਉਹ ਹੱਥ 'ਚ ਲੈ ਕੇ ਇੱਥੇ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਹਾਲਾਂਕਿ ਕਾਰਜਕਰਤਾ ਜਿਹੜੇ ਦੇਖੋ ਪੂਰਾ ਪ੍ਰਦਰਸ਼ਨ ਹੈ ਲੇਕਿਨ ਯੂਥ ਕਾਰਜਕਰਤਾ ਨੇ ਥੋੜ੍ਹੇ ਨੇ ਔਰ ਉਹੀ ਗੱਲ ਹੈ ਕਿ ਪੂਰੇ ਦੇਸ਼ ਵਿੱਚ ਅੱਜ ਕਾਂਗਰਸ ਦਾ ਪ੍ਰਦਰਸ਼ਨ ਹੈ ਨੀਟ ਨੂੰ ਲੈ ਕੇ ਔਰ ਅਸਤੀਫਾ ਮੰਗ ਰਹੇ ਨੇ ਕੇਂਦਰੀ ਸਿੱਖਿਆ ਮੰਤਰੀ ਦਾ ਅਸਤੀਫਾ
ਮੰਗਿਆ ਜਾ ਰਿਹਾ ਇੱਥੇ ਔਰ ਤਮਾਮ ਐਲੀਗੇਸ਼ਨ ਨੇ ਔਰ ਲਗਾਤਾਰ ਕਾਂਗਰਸ ਜਿਹੜੀ ਹੈਗੀ ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਕਰ ਰਹੀ ਹੈ ਨੀਟ ਨੂੰ ਲੈ ਕੇ। ਤਸਵੀਰਾਂ ਤੁਸੀਂ ਦੇਖੋ ਚੰਡੀਗੜ੍ਹ ਦੀ ਸੈਕਟਰ 35 ਕਾਂਗਰਸ ਭਵਨ ਦੇ ਬਾਹਰ ਦੀ ਤਸਵੀਰਾਂ ਨੇ ਔਰ ਨਾਰੇਬਾਜ਼ੀ ਵੀ ਹੋਈ ਹੈ, ਚੰਡੀਗੜ੍ਹ ਪੁਲਿਸ ਵੀ ਤੈਨਾਤ ਹੈ ਔਰ ਯੂਥ ਕਾਂਗਰਸ ਦੇ ਕਾਰਜਕਰਤਾ ਇੱਥੇ ਮੌਜੂਦ ਨੇ, ਬੈਨਰ ਹੱਥ ਵਿੱਚ ਫੜੇ ਹੋਏ ਨੇ ਇਹਨਾਂ ਨੇ ਬੈਨਰ ਜਿਹੜੇ ਦੇਖੋ ਕਿ ਸਰਕਾਰ ਛਾਤਰੋਂ ਕੇ ਸਾਥ, ਇਹ ਬੈਨਰ ਇੱਦਾਂ ਲਿਖੇ ਹੋਏ ਨੇ, ਕਾਫੀ ਬੈਨਰਸ ਨੇ ਔਰ ਇੱਕ ਵਾਰ ਬੈਨਰ ਵੀ ਤੁਹਾਨੂੰ ਦਿਖਾ ਦਾਂਗੇ, ਪੇਪਰ ਲੀਕ ਹੈ। ਇਹ ਲਗਾਤਾਰ ਐਲੀਗੇਸ਼ਨ ਨੇ ਕਿ ਐਜੂਕੇਸ਼ਨ ਮਿਨਿਸਟਰ ਸੈਂਟਰ ਐਜੂਕੇਸ਼ਨ ਮੰਤਰੀ ਧਰਮਿੰਦਰ ਪ੍ਰਧਾਨ ਦਾ ਜਿਹੜਾ ਹੈ ਕਿ ਉਹ ਅਸਤੀਫਾ ਦਿੱਤਾ ਜਾਏ, ਦੁਬਾਰਾ ਤੋਂ ਐਗਜ਼ਾਮ ਹੋਣ, ਲਗਾਤਾਰ ਦੁਬਾਰਾ ਤੋਂ ਕਰਨਾ। ਮਨੋਜ ਲੁਬਾਣਾ ਇੱਥੇ ਮੌਜੂਦ ਨੇ, ਸੁਪਰੀਮ ਕੋਰਟ ਚ ਮਾਮਲਾ ਆਲਰੇਡੀ ਜਾ ਚੁੱਕਿਆ ਹੈ ਔਰ ਕਈ ਪੇਰੈਂਟਸ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਬੱਚੇ ਕਲੀਅਰ ਹੋ ਚੁੱਕੇ ਨੇ ਉਹਨਾਂ ਦਾ ਕੀ ਕਸੂਰ ਹੈ? ਦੇਖੋ ਜੀ, ਉਹਨਾਂ ਦਾ ਕੋਈ ਕਸੂਰ ਨਹੀਂ, ਅਸੀਂ ਉਹਨਾਂ ਦਾ ਕਸੂਰ, ਪਰ ਜਿਹੜੇ ਬੱਚਿਆਂ ਨਾਲ ਕਰਪਸ਼ਨ ਹੋਈ ਹੈ ਉਹਨਾਂ ਦਾ ਕੌਣ? ਸਾਡੀ ਲੜਾਈ ਸਰਕਾਰ ਨਾਲ ਹੈ, ਜਿਨ ਲੋਕਾਂ ਨੇ ਇਹ ਸਕੈਮ ਕੀਤਾ, ਸਾਡੀ ਕੋਈ ਬੱਚਿਆਂ ਨਾਲ ਕੋਈ ਲੜਾਈ ਨਹੀਂ। ਜਿਹੜਾ ਫਸਟ ਆਇਆ ਉਹਨੂੰ ਕੰਗਰੈਚੁਲੇਸ਼ਨ, ਪਰ ਜਿਹਦੇ ਨਾਲ ਧੱਕਾ ਹੋਇਆ ਉਹਦੀ ਲੜਾਈ ਕਾਂਗਰਸ, ਯੂਥ ਕਾਂਗਰਸ ਲੜੂਗੀ। ਜਿਹੜਾ ਐਡਾ ਵੱਡਾ ਸਕੈਮ ਹੋਇਆ, ਇਸ ਸਕੈਮ ਦੇ ਪਿੱਛੇ ਕੌਣ ਹੈ, ਇਹ ਅਸੀਂ ਪਤਾ ਕਰਨਾ ਚਾਹਾਂਗੇ। ਯੂਥ ਕਾਂਗਰਸ ਦੇ ਤੁਸੀਂ ਦੇਖੋ ਕਿ ਲਗਾਤਾਰ ਪ੍ਰਦਰਸ਼ਨ ਇੱਥੇ ਕਰ ਰਹੀ ਹੈ ਔਰ ਨਾਰੇਬਾਜ਼ੀ ਦਾ ਦੌਰ ਜਾਰੀ ਹੈ।